स्वागत है किसान वीरो तुहाडा यूट्यूब चैनल सिद कडेरी फार्मिंग दे विच। किसान वीरो अज जिहड़ी वीडियो बना रहे हैं पेंड ढुड्डी तहसील ते जिला नूं दोस्तों फरीदकोट ही पैंदा है। ढुड्डी पेंड दोस्तों चंगे पिंडां च आउंदा है, नेड़े पेंड कोट सुखिया भलूर है दोस्तों। इस पिंड दे विच बाई जी होरां कोल घरे पशु रखे है ते अज जिहड़ी दोस्तों वीडियो बनाउणी है, एक सामने तुसीं कट्टा छोटी उम्र दा बैठा वेख रहे हो जिहदे लाल तलियारा है, एक ओह ते एक इह झोटा। ये दो बाई जी उन्होंने बकाऊ किए हैं, बाकी पशु दोस्तों इन्होंने घरे रखे है। डिटेल च इस झोटियां बारे जां इन्हां कट्टियां बारे आपां बाई जी उन्होंने गलबात करांगे। वीडियो नूं एंड तक जरूर देखो क्योंकि वीडियो दे विच अगे जाके नंबर इन्हां दा स्क्रीन उत्ते चलूगा। आओ पहला इस झोटे बारे बाई जी नाल गलबात करदे हां ते फिर इह तुहानूं तोर के दोस्तों बताऊंगा। ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਦੱਸੋ ਜੀ ਕੀ? ਆਪਣਾ ਸੁਖਦੇਵ ਸਿੰਘ ਨਾਂ ਦੀ, ਪਿੰਡ ਢੁੱਡੀ ਜ਼ਿਲ੍ਹਾ। ਠੀਕ ਹੈ। ਅੱਛਾ ਆਪਾਂ ਇਹ ਜਿਹੜੇ ਸਾਰੇ ਪਸ਼ੂ ਆਪਣੇ ਘਰ ਦੇ ਆ? ਹਾਂਜੀ ਘਰ ਦੇ ਆ, ਮੈਨੂੰ 25 ਸਾਲ ਹੋ ਗਿਆ ਜੀ ਵਪਾਰ ਦਾ ਵੀ ਕੰਮ ਕਰਦਾ ਮੈਂ। ਠੀਕ ਹੈ। ਇਹ ਜਿਹੜਾ ਕੱਟਾ ਆਪਾਂ ਇਹ ਹਰਿਆਣੇ ਤੋਂ ਲਿਆਂਦਾ ਸੀਗਾ, 7 ਮਹੀਨੇ ਹੋ ਗਏ, 7.5 ਮੇਰੇ ਕੋਲੇ ਆਏ ਨੂੰ। ਇਹਦੀ ਮਾਂ ਦਾ ਜਿਹੜਾ ਦੁੱਧਦਾਰ ਕਾਟ ਆ ਉਹਦਾ ਹੈਗਾ ਮਤਲਬ 24 ਦੇ ਵਿੱਚ, ਜਿਹੜਾ ਰਿਕਾਰਡ ਦੇ ਵਿੱਚ ਹੈ 21 ਤੋਂ 22 ਕਿਲੋ। ਠੀਕ ਹੈ। ਬਾਅਦ ਦੇ ਵਿੱਚ ਜਾਣੀ ਕ੍ਰੋਸ ਕਰਨੀਆਂ ਸ਼ੁਰੂ ਕਰਦੇ ਆ? ਹਜੇ ਨੀ ਕੀਤੇ, ਮਤਲਬ ਛੱਡਿਆ ਵੀ ਨੀ ਆਪਾਂ? ਛੱਡਿਆ ਵੀ ਨੀ ਗਾ ਜੀ, ਮੈਂ ਇਹ ਸੇਲ ਵਾਸਤੇ ਲਾਇਆ ਗਿਆ ਵੀ ਆਪਾਂ ਵੇਚਣਾ। ਠੀਕ ਹੈ, ਵੇਚਣਾ। ਇਹਦਾ ਰੇਟ ਆਪਾਂ ਕੀ ਕਰਦੇ? ਰੇਟ ਇਹਦਾ ਜੀ 2,60,000 ਰੁਪਏ। 2,60,000 ਰੁਪਏ ਰੇਟ ਕਰਦੇ। ਠੀਕ ਹੈ ਦੋਸਤੋ, ਕੱਟਾ ਦੇਖ ਸਕਦੇ ਹੋ ਤੁਸੀਂ, ਦੋ ਦੰਦ ਆ ਹਜੇ, ਸਿੰਗ ਬਹੁਤ ਸੋਹਣਾ ਹੈ। ਬਾਕੀ ਇਹਦੀ ਮਾਂ ਦਾ ਜਿਹੜਾ ਰਿਕਾਰਡ ਦੋਸਤੋ ਮਿਲਕਿੰਗ ਦਾ ਉਹ 21 ਕਿਲੋ ਦਾ ਹੈਗਾ, ਉਹਦਾ ਸਰਟੀਫਿਕੇਟ ਬਾਈ ਜੀ ਹੋਰਾਂ ਕੋਲ ਆਜੂਗਾ। ਜੈੱਡ ਬਲੈਕ ਪੂਛ ਹੈ, ਇਹਨੂੰ ਐਂ ਘੁਮਾ ਲਓ ਜੀ, ਤੋਰ ਕੇ ਦਿਖਾਵਾਂਗੇ ਦੋਸਤੋ। ਚੰਗੇ ਕੱਦ ਕਾਠਦਾ, ਬਾਕੀ ਸੋਹਣੀ ਸ਼ਕਲ ਸੂਰਤ ਦਾ ਦੋਸਤੋ ਇਹ ਝੋਟਾ, ਉਧਰ ਨੂੰ ਲੈ ਚਲੋ ਜੀ। ਬਾਕੀ ਜਿਹੜਾ ਰੇਟ ਦੋਸਤੋ ਕਰਨਾ ਹੁੰਦਾ ਉਹ ਹਮੇਸ਼ਾ, ਮੈਂ ਪਹਿਲੀਆਂ ਵੀਡੀਓ 'ਚ ਵੀ ਦੱਸਿਆ ਵੀ ਉਹ ਮਾਲਕ ਨੇ ਆਪ ਕਰਨਾ, ਉਹ ਤੁਹਾਨੂੰ ਜਚੇ 'ਤੇ ਆ। ਜਿਹੜੇ ਵੀਰ ਨੂੰ ਜਚੂਗਾ ਉਹ ਸੌਦਾ ਕਰ ਲੂਗਾ। ਬਾਕੀ ਦੋਸਤ ਜਿਹੜੇ ਦੋਸਤੋ ਵੀਡੀਓ ਤੁਸੀਂ ਦੇਖ ਰਹੇ ਆ, ਤੁਸੀਂ ਵੀਡੀਓ ਨੂੰ ਦੇਖੋ, ਇੰਜੋਏ ਕਰੋ। ਜੈੱਡ ਬਲੈਕ ਪੂਛ ਆ ਦੋਸਤੋ, ਟੈਸਟੀਕਲ ਵਗੈਰਾ ਸਾਫ਼ ਆ, ਬਾਕੀ ਉੱਤੋਂ ਚੜਾਈ ਤੁਸੀਂ ਦੇਖ ਸਕਦੇ ਹੈ। ਕੱਦੇ ਦਾ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਜੀ ਦੋਸਤੋ, ਬਹੁਤ ਜ਼ਿਆਦਾ ਉੱਚਾ ਲੰਬਾ ਕੱਦ ਆ ਇਹ, ਦੋ ਦੰਦ ਆ ਜੀ ਦੋਸਤੋ, ਛੋਟੀ ਉਮਰ ਦੇ ਵਿੱਚ ਹੈ। ਘੁਮਾ ਲਓ ਜੀ, ਸਿੰਗ ਬਹੁਤ ਸੋਹਣਾ ਇਹਨੇ ਰੱਖਿਆ ਹੋਇਆ। ਬਾਕੀ ਦੋਸਤੋ ਜਿਹੜਾ ਜਚੇ 'ਤੇ ਹੁੰਦੀ ਹੈ ਚੀਜ਼, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਤਾਂ ਉਹ ਜਿਹੜਾ ਉਹਦਾ ਗਾਹਕ ਬਣ ਜਾਂਦਾ ਹੁੰਦਾ। ਰੇਟ ਦੋਸਤੋ ਇਹ ਫਿਕਸ ਨਹੀਂ ਹੁੰਦੇ, ਜਿੰਨਾ ਮੰਗਿਆ ਜਾਂਦਾ ਉਹਦੇ ਵਿੱਚੋਂ ਕੁਛ ਜਿਹੜਾ ਮੌਕੇ ਦੇ ਉੱਤੇ ਰੇਟ ਘੱਟ ਜਾਂਦਾ ਹੁੰਦਾ। ਮੇਰਾ ਕੰਮ ਦੋਸਤੋ ਤੁਹਾਨੂੰ ਵੀਡੀਓ ਦਿਖਾਉਣਾ, ਜਿਹੜੇ ਵੀ ਵੀਰ ਨੇ ਚੀਜ਼ ਵੇਚਣੀ ਹੈ ਰੇਟ ਉਹਨੇ ਆਪਦੀ ਪਸੰਦ ਦਾ ਮੰਗਣਾ, ਜਿਹਨੇ ਖਰੀਦਣੀ ਆ ਉਹਨੇ ਆਪਦੇ ਜਚੇ ਦੇ ਹਿਸਾਬ 'ਤੇ ਆਪਦੀ ਪਸੰਦ ਦਾ ਰੇਟ ਲਾਉਣਾ। ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ ਦੋਸਤੋ, ਨਾ ਮੈਂ ਸੌਦਾ ਕੋਈ ਕਰਾਉਣਾ ਅਤੇ ਨਾ ਦੋਸਤੋ ਜਿਹੜਾ ਕਿਸੇ ਵੀਰ ਨੇ ਪਸ਼ੂ ਵੇਚਣਾ ਉਹਨੂੰ ਜ਼ਿਆਦਾ ਮੈਂ ਕਹਿ ਸਕਦਾ ਵੀ ਤੂੰ ਰੇਟ ਜਿਹੜਾ ਕਿਸੇ ਚੀਜ਼ ਦਾ ਘੱਟ ਕਰ। ਸੋਹਣਾ ਝੋਟਾ ਦੋਸਤੋ, ਕੱਦ ਕਾਠ ਦਾ ਅੰਦਾਜ਼ਾ ਵੀਡੀਓ 'ਚੋਂ ਲਾ ਲਓ, ਪਿੱਠ ਪੁੜਾ ਬਹੁਤ ਸੋਹਣਾ। ਬਸ ਜੀ ਦੋਸਤੋ, ਇਦੋਂ ਅੱਗੇ ਇੱਕ ਕੱਟਾ ਵੀ ਹੈਗਾ ਬਾਈ ਜੀ ਹੋਰਾਂ ਕੋਲ, ਉਹ ਵੀ ਤੁਹਾਨੂੰ ਦਿਖਾਉਣਾ। ਇਹ ਝੋਟਾ ਤੁਹਾਨੂੰ ਪਹਿਲਾਂ ਦੋਸਤੋ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਤਾ ਹੈ, ਇਦੋਂ ਅੱਗੇ ਇੱਕ ਕੱਟੇ ਦੀ ਵੀਡੀਓ ਵੀ ਦੋਸਤੋ ਬਣਾਉਣੀ ਹੈ, ਛੋਟੀ ਉਮਰ ਦਾ, ਆਓ ਉਹਨੂੰ ਵੀ ਦੇਖਦੇ ਹਾਂ ਦੋਸਤੋ। ਇਹ ਕੱਟਾ ਛੋਟੀ ਉਮਰ ਦੇ ਵਿੱਚ, ਇਹਦੇ ਬਾਰੇ ਵੀ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲੈਣੀ, ਫਿਰ ਇਹ ਤੁਹਾਨੂੰ ਦੋਸਤੋ ਚੰਗੀ ਤਰ੍ਹਾਂ ਦਿਖਾ ਦੇਵਾਂਗੇ। ਇਹਦੀ ਉਮਰ ਕਿੰਨੀ ਹੈ ਜੀ? ਇਹਦੀ ਜੀ 9 ਮਹੀਨੇ ਤੇ 10 ਦਿਨ ਉਮਰ ਹੈ ਜੀ। 9 ਮਹੀਨੇ ਤੇ 10 ਦਿਨ, ਹਾਂਜੀ। ਠੀਕ ਹੈ, ਤੇ ਇਹਦੀ ਮਾਂ ਦਾ ਕੀ ਰਿਕਾਰਡ? ਇਹਦੀ ਮਾਂ ਜੀ ਆਪਾਂ ਖਰੀਦ ਕੇ ਲਿਆਂਦੀ ਸੀ ਮੰਡੀ ਤੋਂ। ਠੀਕ ਹੈ, ਹਰਿਆਣੇ ਤੋਂ। ਠੀਕ ਹੈ, ਮੇਰੇ ਕੋਲੇ 3-3.5 ਮਹੀਨੇ ਦੀ ਸੂਈ ਨੇ, 12.5 ਕਿਲੋ ਦੁੱਧ ਕੱਢਿਆ, ਜਾਣੀ 17 ਕਿਲੋ ਦੀ ਉਹਨਾਂ ਮਾਲਕਾਂ ਨੇ ਗਰੰਟੀ ਦਿੱਤੀ ਅੱਜ ਦੀ। ਠੀਕ ਹੈ, ਜਾਣੀ ਆਪਣੇ ਕੋਲ 3 ਮਹੀਨਿਆਂ ਦੀ ਸੂਈ ਨੇ, 12.5 ਕਿਲੋ, 12.5 ਕਿਲੋ ਦੁੱਧ ਕੱਢਿਆ ਜੀ। ਠੀਕ ਹੈ, ਉਸਦਾ ਇਹ ਕੱਟਾ ਜੀ, ਉਹਦਾ ਕੱਟਾ। ਤੇ ਇਹਦੇ ਪਿਓ ਦਾ ਕੋਈ ਰਿਕਾਰਡ ਪਤਾ? ਇਹਦਾ ਰਿਕਾਰਡ ਤਾਂ ਨਹੀਂ ਜੀ, ਮੈਨੂੰ ਪਤਾ ਉਹਨਾਂ ਦੇ ਵੀ ਟੀਕਾ ਵਧੀਆ ਭਰਾਇਆ ਸੀ। ਠੀਕ ਹੈ, ਮਤਲਬ ਪ੍ਰੋਪਰ ਰਿਕਾਰਡ ਨਹੀਂ ਪਤਾ? ਹਾਂ, ਪ੍ਰੋਪਰ ਨਹੀਂ ਪਤਾ। ਠੀਕ ਹੈ, ਇਹਦਾ ਕੀ ਰੇਟ ਕਰਦੇ ਹੋ? ਇਹਦਾ ਜੀ ਆਪਾਂ 18,000 ਰੁਪਏ ਰੇਟ। 18 ਹੈ ਦੋਸਤੋ, ਚੰਗਾ ਸਾਂਭਿਆ ਬਾਈ ਨੇ। ਬਾਕੀ ਇਹ ਵੀ ਦੋਸਤੋ ਉੱਚੇ ਲੰਬੇ ਕੱਦ ਦਾ ਬਣੂਗਾ, ਵੇਲ ਵੀ ਇਹ ਚੰਗੀ ਕਰੂਗਾ। ਇੱਧਰ ਘੁਮਾ ਲਓ ਜੀ, 9 ਮਹੀਨੇ ਉਮਰ ਆ ਹਜੇ ਸਾਰੀ ਦੋਸਤੋ ਇਹਦੀ ਮਾਂ ਬਾਈ। ਅੱਛਾ, ਉਹ ਵੇਚਦੀ ਵੈਸੇ? ਠੀਕ ਹੈ ਦੋਸਤੋ, ਇੱਥੇ ਨੇੜੇ ਪਿੰਡ ਬੱਗਿਆਣਾ, ਉੱਥੇ ਇਹਦੀ ਮਾਂ ਜਿਹੜੀ ਬਾਈ ਜੀ ਹੋਰਾਂ ਨੇ ਵੇਚਦੀ ਸੀ, ਉਹਨਾਂ ਕੋਲ ਹੈ ਹਜੇ ਵੀ, ਉਹ ਦੁੱਧ ਦੇ ਰਹੀ ਆ ਦੋਸਤੋ ਬਾਈ ਜੀ ਹੋਰੀ ਦੱਸਦੇ। ਨਾਲੇ ਉਹ ਇਸ ਟਾਈਮ ਉਹ ਟੋਕੜ ਕੱਢਣਾ, ਟੈਸਟੀਕਲ ਵਗੈਰਾ ਦੋਸਤੋ ਇਹਦੇ ਬਿਲਕੁਲ ਸਾਫ਼ ਹੈ।
बाकी जो चीज है दोस्तों थोड़े सामने है सिंग मूह मत्था तुसीं देख सकदे हां। ये भी दोस्तों चंगा झोटा तैयार होगा, पूछ हेठों दी अद्धा इंच वाइट होगी, बाकी दोस्तों काला ही है जिहड़ा बाकी पूछ तो लैके दोस्तों सिंगा तक। ये भी बहुत सोहना दोस्तों झोटा तैयार होना। सो दोस्तों ये नंबर बाई जी उन्होंने स्क्रीन उत्ते लगा, इस नंबर उत्ते तुसीं काल जो मर्जी कर सकते हैं। दो इस वीडियो दे विच दोस्तों ये दो झोटे जां दो कट्टे ही दिखाउणे सी तुहानू, जिहड़े वीर दे इन्हां चों कोई भी पसंद आऊगा तुसीं आके देखो बाई जी उन्होंने फोन ते भी गल कर सकते हैं। रेट जिहड़े मंगे जांदे दोस्तों कुछ उन्हां दे विचों मौके ते मान तान हो जांदा। ये झोटा दोस्तों बहुत ज़्यादा सोहना जैड ब्लैक पूछ है, संभाल भी बाई जी उन्होंने चंगी की है, बाकी जिहड़े वीर दे पसंद आऊगा तुसीं इन्हां नाल आके गलबात जरूर करो। धन्यवाद दोस्तों वीडियो देखने वास्ते।